ਇੱਕ ਲੜਾਕੂ ਜਹਾਜ਼ ਡਿਜ਼ਾਈਨ ਕਰਨਾ। ਛੋਟੇ ਹੁੰਦਿਆਂ ਮੇਰੇ ਦੋਸਤ ਅਤੇ ਮੈਂ ਰਾਮੇਸ਼ਵਰਮ ਵਿੱਚ ਸਕੂਲ ਤੋਂ ਵਾਪਸ ਘਰ ਤੁਰ ਕੇ ਆਉਂਦੇ ਹੁੰਦੇ ਸੀ। ਰਸਤੇ ਵਿੱਚ ਅਸੀਂ ਅਕਸਰ ਆਪਣੇ ਪਿੰਡ ਦੇ ਛੱਪੜ ਦੇ ਕੰਢੇ ਬੈਠਦੇ ਸੀ, ਜਦੋਂ ਕਿ ਮੇਰੇ ਦੋਸਤ ਪਾਣੀ ਦੇ ਉੱਪਰ ਪੱਥਰ ਸੁੱਟਿਆ ਕਰਦੇ ਸੀ। ਮੈਂ ਬੈਠ ਕੇ ਆਕਾਸ਼ ਵਿੱਚ ਉੱਡਦੇ ਬਗਲੇ ਅਤੇ ਸਮੁੰਦਰੀ ਚਿੜੀਆਂ ਨੂੰ ਵੇਖਦਾ ਹੁੰਦਾ ਸੀ। ਉਹਨਾਂ ਨੂੰ ਦੇਖ ਕੇ ਮੈਨੂੰ ਪ੍ਰੇਰਣਾ ਮਿਲੀ ਅਤੇ ਮੈਂ ਆਪਣੇ ਭਵਿੱਖ ਦਾ ਸੁਪਨਾ ਸਜਾਇਆ। ਜਿਵੇਂ-ਜਿਵੇਂ ਮੈਂ ਵੱਡਾ ਹੋਇਆ, ਮੇਰਾ ਟੀਚਾ ਸਪਸ਼ਟ ਹੁੰਦਾ ਗਿਆ। ਮੈਨੂੰ ਪਤਾ ਸੀ ਕਿ ਮੈਨੂੰ ਆਪਣੇ ਸੁਪਨੇ ਸਾਕਾਰ ਕਰਨ ਲਈ ਇੰਜੀਨੀਅਰਿੰਗ ਵਿੱਚ ਜਾਣਾ ਪੈਣਾ ਸੀ। ਮਦਰਾਸ ਇੰਸਟੀਚਿਊਟ ਆਫ ਟੈਕਨੋਲੋਜੀ, ਜੋ MIT ਦੇ ਨਾਂ ਨਾਲ ਮਸ਼ਹੂਰ ਹੈ, ਦੱਖਣੀ ਭਾਰਤ ਵਿੱਚ ਤਕਨੀਕੀ ਪੜ੍ਹਾਈ ਲਈ ਸਰਵੋਤਮ ਸੰਸਥਾ ਸੀ। ਮੈਂ ਅਜਿਹੇ ਨਾਮੀ ਕਾਲਜ ਵਿੱਚ ਪੜ੍ਹਨ ਲਈ ਸਕਾਲਰਸ਼ਿਪ ਪਾਉਣ ਲਈ ਸਖਤ ਮਿਹਨਤ ਕੀਤੀ। ਜਿਸ ਦਿਨ ਮੈਂ MIT ਵਿੱਚ ਦਾਖਲ ਹੋਇਆ, ਮੈਂ ਆਪਣੇ ਟੀਚੇ ਨੂੰ ਮੇਰੇ ਸਾਹਮਣੇ ਖੜਾ ਵੇਖਿਆ। MIT ਦੇ ਕੈਂਪਸ ਵਿੱਚ 2 ਵੱਡੇ ਹਵਾਈ ਜਹਾਜ਼ ਲੱਗੇ ਹੋਏ ਸਨ। ਮੈਨੂੰ ਯਾਦ ਹੈ ਕਿ ਦੂਜੇ ਵਿਦਿਆਰਥੀਆਂ ਦੇ ਹੌਸਟਲ ਵਾਪਸ ਚਲੇ ਜਾਣ ਤੋਂ ਬਾਅਦ ਮੈਂ ਲੰਬਾ ਸਮਾਂ ਉਹਨਾਂ ਕੋਲ ਬੈਠਦਾ। ਮੈਂ ਡਿਜ਼ਾਈਨ ਦੀਆਂ ਬਾਰੀਕੀਆਂ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਕਿਸੇ ਦਿਨ ਅਜਿਹਾ ਹਵਾਈ ਜਹਾਜ਼ ਬਣਾਉਣਾ ਚਾਹੁੰਦਾ ਸੀ। MIT ਵਿੱਚ ਮੇਰੇ ਅੰਤਮ ਪ੍ਰੋਜੈਕਟ ਲਈ ਮੈਨੂੰ 4 ਹੋਰ ਸਹਿਪਾਠੀਆਂ ਦੀ ਟੀਮ ਨਾਲ ਲੜਾਕੂ ਜਹਾਜ਼ ਤਿਆਰ ਕਰਨ ਲਈ ਕਿਹਾ ਗਿਆ। ਅਸੀਂ ਆਪਣੇ ਵਿਚਕਾਰ ਕੰਮ ਵੰਡ ਲਿਆ। ਇੱਕ ਦਿਨ ਮੇਰੇ ਅਧਿਆਪਕ ਨੇ ਮੇਰੇ ਕੰਮ ਦੀ ਸਮੀਖਿਆ ਕੀਤੀ ਅਤੇ ਕਿਹਾ, ਅਬਦੁਲ, ਮੈਂ ਤੁਹਾਡੀ ਯੋਜਨਾ ਤੋਂ ਸੱਚਮੁੱਚ ਨਿਰਾਸ਼ ਹਾਂ। ਮੈਂ ਤੁਹਾਡੇ ਤੋਂ ਬਹੁਤ ਜ਼ਿਆਦਾ ਉਮੀਦ ਕੀਤੀ ਸੀ। ਮੈਂ ਕਈ ਬਹਾਨੇ ਲਗਾਏ, ਪਰ ਮੇਰੇ ਅਧਿਆਪਕ ਨੇ ਮੇਰੀ ਗੱਲ ਨਾ ਸੁਣੀ। ਸਰ, ਕਿਰਪਾ ਕਰਕੇ ਮੈਨੂੰ 1 ਮਹੀਨਾ ਹੋਰ ਦਿਓ। ਮੈਨੂੰ ਯਕੀਨ ਹੈ ਕਿ ਮੈਂ ਇੱਕ ਬਿਹਤਰ ਡਿਜ਼ਾਈਨ ਲੈ ਕੇ ਆਵਾਂਗਾ। ਮੈਂ ਉਹਨਾਂ ਨੂੰ ਬੇਨਤੀ ਕੀਤੀ। ਉਹਨਾਂ ਨੇ ਮੇਰੇ ਵੱਲ ਵੇਖਿਆ ਅਤੇ ਕਿਹਾ, ਦੇਖੋ ਜਵਾਨ, ਮੈਂ ਤੁਹਾਨੂੰ 3 ਦਿਨ ਦੇਵਾਂਗਾ। ਜੇ ਸੋਮਵਾਰ ਸਵੇਰੇ ਤੁਸੀਂ ਮੈਨੂੰ ਵਧੀਆ ਡਿਜ਼ਾਈਨ ਦਿਖਾਉਣ ਵਿੱਚ ਅਸਫਲ ਰਹੇ, ਤਾਂ ਮੈਨੂੰ ਡਰ ਹੈ ਕਿ ਤੁਹਾਡੀ ਸਕਾਲਰਸ਼ਿਪ ਰੱਦ ਹੋ ਜਾਵੇਗੀ। ਮੈਂ ਚੁੱਪ ਸੀ। ਸਕਾਲਰਸ਼ਿਪ ਮੇਰੀ ਜੀਵਨ ਰੇਖਾ ਸੀ। ਇਸ ਤੋਂ ਬਿਨਾਂ ਮੈਂ ਬੇਬਸ ਹੋ ਜਾਣਾ ਸੀ। ਮੇਰੇ ਕੋਲ ਕੰਮ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਮੈਂ ਪ੍ਰੋਜੈਕਟ ਦੇ ਕੰਮ ਕਰਦਿਆਂ ਸਾਰੀ ਰਾਤ ਜਾਗਿਆ। ਅਗਲੀ ਸਵੇਰ ਮੈਂ ਬਸ 1 ਘੰਟਾ ਰੁਕਿਆ, ਬਹੁਤ ਥੋੜਾ ਭੋਜਨ ਖਾਇਆ ਅਤੇ ਵਾਪਸ ਕੰਮ ਤੇ ਲੱਗ ਗਿਆ। ਐਤਵਾਰ ਸਵੇਰੇ ਮੈਂ ਕੰਮ ਤਕਰੀਬਨ ਪੂਰਾ ਕਰ ਲਿਆ ਸੀ। ਅਚਾਨਕ ਮੈਨੂੰ ਆਪਣੇ ਪਿੱਛੇ ਕੋਈ ਖੜਾ ਮਹਿਸੂਸ ਹੋਇਆ। ਮੈਂ ਮੁੜ ਕੇ ਦੇਖਿਆ ਕਿ ਮੇਰੇ ਅਧਿਆਪਕ ਮੇਰੀ ਡਰਾਇੰਗ ਦੇਖ ਰਹੇ ਸਨ। ਮੇਰਾ ਕੰਮ ਦੇਖਣ ਤੋਂ ਬਾਅਦ ਉਹਨਾਂ ਨੇ ਮੇਰੀ ਪੀਠ ਥਪਥਪਾਈ ਅਤੇ ਕਿਹਾ, ਮੈਂ ਜਾਣਦਾ ਸੀ ਕਿ ਮੈਂ ਤੁਹਾਨੂੰ ਇੱਕ ਅਸੰਭਵ ਸਮਾਂ ਸੀਮਾ ਦੇ ਕੇ ਤੁਹਾਨੂੰ ਤਣਾਅ ਵਿੱਚ ਪਾ ਰਿਹਾ ਸੀ। ਮੈਨੂੰ ਕਦੇ ਉਮੀਦ ਨਹੀਂ ਸੀ ਕਿ ਤੁਸੀਂ ਇੰਨਾ ਵਧੀਆ ਕੰਮ ਕਰੋਗੇ। ਮੈਂ ਪਿਛਲੇ 3 ਦਿਨਾਂ ਵਿੱਚ ਮੁਸ਼ਕਿਲ ਨਾਲ ਸੁੱਤਾ ਜਾਂ ਖਾਇਆ ਸੀ, ਪਰ ਹੁਣ ਮੈਨੂੰ ਬਹੁਤ ਖੁਸ਼ੀ ਅਤੇ ਰਾਹਤ ਮਹਿਸੂਸ ਹੋ ਰਹੀ ਸੀ। ਮੈਂ ਨਾ ਕੇਵਲ ਆਪਣੀ ਸਕਾਲਰਸ਼ਿਪ ਜਾਰੀ ਰੱਖੀ, ਬਲਕਿ MIT ਤੋਂ ਵਧੀਆ ਅੰਕ ਲੈ ਕੇ ਗ੍ਰੈਜੂਏਟ ਵੀ ਹੋਇਆ। ਮੈਂ ਪਹਿਲਾਂ ਹੀ ਜਹਾਜ਼ ਡਿਜ਼ਾਈਨ ਕਰਨ ਦੇ ਆਪਣੇ ਟੀਚੇ ਨੂੰ ਸਫਲਤਾਪੂਰਵਕ ਪੂਰਾ ਕਰ ਲਿਆ ਸੀ ਅਤੇ ਹੁਣ ਮੈਂ ਜਹਾਜ਼ ਉਡਾਉਣ ਦੇ ਆਪਣੇ ਸੁਪਨੇ ਦੇ ਨੇੜੇ ਜਾ ਰਿਹਾ ਸੀ। ਮੈਨੂੰ ਇਹ ਸੋਚ ਕੇ ਹੈਰਾਨੀ ਹੋ ਰਹੀ ਸੀ ਕਿ ਜਿਵੇਂ ਬਚਪਨ ਵਿੱਚ ਮੈਂ ਸਮੁੰਦਰੀ ਚਿੜੀਆਂ ਨੂੰ ਉੱਡਦੇ ਵੇਖਿਆ ਸੀ, ਜਲਦੀ ਹੀ ਮੈਂ ਵੀ ਅਸਮਾਨ ਵਿੱਚ
उड़ान भरांगा। ਸੁਣੋ, ਇਸ ਵੀਡੀਓ ਨੂੰ ਪਸੰਦ ਅਤੇ ਸਾਂਝੀ ਕਰਨਾ ਨਾ ਭੁੱਲੋ। ਕਿਰਪਾ ਕਰਕੇ ਹੇਠਾਂ ਆਪਣੀ ਟਿੱਪਣੀ ਕਰੋ।